हेलो जी, आदाब ते सारे पंजाबी, मेरी प्यार भरी सत श्री अकाल। ते जिद्दां कि मैनूं तां सारे जानदे आ कि मेरा नाम है स्वीटी, ते मैं जिहड़े दर्शक है ओह तुहानूं नहीं जानदे, उहनां लई मैं इंट्रोड्यूस कर दिंदी आ तुहानूं। ते जिद्दां कि तुसीं पंजाबी, मैं भी पंजाबी, तां इंट्रोडक्शन वी पंजाबी च होणा चाहीदा। बिल्कुल जी, बिल्कुल स्वीटी जी, तुसीं ठीक हो? मन्नू जी भुल तां नहीं गए मैनूं? आपां जांदे सी नहीं स्वीटी जी, तुहानूं किस तरह भुल सकदे आ। हां हां जी, तुहाडे तों गाना वी बनाता सी, स्वीटी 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 तेरा प्यार चाहीदा। देखो देखो, रोमांटिक हो रहे ने, हुणे बीवी नाल बैठी है, ओ कोले टाइम दी गल अलग होंदी सी। अरे बहुत टाइम हो गया ना, क्वारंटाइन लॉकडाउन दे बहुत टाइम स्पेंड इकट्ठे हो रहे हैं ना बाहर। अच्छा, हुण याद आ गया, मोटी दी वैल्यू वैल्यू घट हो गई है मोटी दी। हां, हुण मेरी याद आ रही है। अच्छा, इंट्रोडक्शन दे देंगे मैं अपने सारे फ्रेंड्स नु, ते जेड़े मेरे फैंस ने, जेड़े तुहाडे फैंस ने, उहनां नु तुहाडा इंट्रोडक्शन दे रही हां मैं हुण, ते पंजाबी स्टाइल च। आलू बड़े करारे करम नाल, आलू बड़े करारे, हस्ती चढ़ी चबारे करम नाल, हस्ती चढ़ी चबारे, मन्नू वाजा मारे करम नाल, मन्नू वाजा मारे। थैंक यू जी, बड़ा सोहना तुसीं दित्ता। थैंक यू सो मच। हां, मैं वाजा मारे, बट मैं तुहानू आवाज नहीं मारी, मैं मन्नू लई आई हां स्पेशली इत्थे। बोर हो जाओगे शक्ल ता मैं आ जा। मैं आ जांगा। अच्छा, मैं एक क्वेश्चन पूछना थी हरदीप तोडे को, तुसी आलिया लई गाना कर लिया, तुसी कैटरीना लई कर लिया, ते हुन स्वीटी लई कदों कर रहे हो गाना? स्वीटी तोडा ब्याह कदों है? स्वीटी मैं हुणे कवारियां, जदों तक मैनूं इन्हें मन्नू ने धोखा दित्ता ना, मैं क्या जदों तक एदी क्वालिटी दा कोई मुंडा नहीं मिलना ना, मैं किसी होर नाल ब्याह नहीं कराना। चश्मा कि मैं ओदा बह ना जावा तुहाडियां अखां च, ओह पुराना प्यार वेख के ना। दसो मेनू तुसी टाइम किदां स्पेंड कर रहे हो एदां घर च बैठ के? इनफैक्ट मैं ते ए कहना चाहनी कि सानू ते टाइम नहीं मिल रहा, जे सवेरे उठदे आ ते फिर पहला ते दोपहर ही उठदे आ, ते पहला ते झाड़ू, ते फिर पोचा, ते चाह, फिर भांडे हो जांदे ने, फिर नाश्ता पकाईदा, फिर भांडे धोईदे, फिर प्लांट्स नू पानी पाईदा, फिर लंच दा टाइम। प्लांट्स जरा नू शाम नू पानी मिलदा है अजकल। मैं ओही ओही सुन रही सी मैं, बट लेकिन मेनू टाइम हो जांदा है, फिर रोटी पकानी आ, फिर मैं सब्जी पकानी आ, फिर सिखाते सारा काम डिवाइड बाय टू, तू नहीं ज्यादा ही करूंगा, ऐसी करती सब कुछ ना। हां, ओ मैं समझ गई सी, हॉस्टल च मैगी बना बना के खिलांदे सी, सब्जियां बना बना के खिलांदे सी, मैं वही कह रही सी हरजीत पट्टा मौज लगी होनी है। मन्नू नु खाली मैगी बनानी आंदी है, मैगी ते चाह। ग्रीन टी बहुत स्वाद बनांदे ने, मैनूं अफसोस रहेगा, पर लेकिन ठीक है, बहुत बहुत मुबारक, हुण शादी हो गई है, ते मैं तां कोई ना, मैनूं तां कोई ना कोई मिल ही जाएगा, बतेरे मुंडे हैगे मेरे पिछे। हां जी, ते हुण आपां तुहाडे नाल गेम खेडीए। खेलो जी, खेलो। गेम का नाम आएगा छेती दस, ठीक है? ते मैं तुहानू एक क्वेश्चन पूछना है, तुसी 5 सेकंड के अंदर अंदर ओदे रिलेटेड 3 आइटम दसनियां मैनू, ठीक है जी? रिलेटेड 3 आइटम 5 सेकंड के अंदर अंदर, ठीक है? ते वारी वारी चलेंगे असी, पहले मन्नू जी खेडेंगे। मैं तो चाहती सी कल्ले मन्नू जी खेडन, हुण तुसी नाल हो तो कुछ कर नहीं सकते। अंदर बहुत तेज हो मनु जी,
शुरू करिए तीन चीजा पहले हर्षदीप की वारी हैगी तीन चीजा जेडी तुसी खरीदना चाहते हो लेकिन खरीद नहीं पाए चिप्स पास्ता केक 5 सेकंड खत्म हो गए 5 सेकंड के अंदर अंदर वेना है 5 सेकंड के अंदर अंदर जवाब देना है तो 5 सेकंड खत्म हो गए सी मेरे हां ऐसे तुसी देख ही नहीं रहे सी काउंटिंग चलती पई सी अच्छा मैं अपने आप को देखती पई सी हां ठीक है कोई गल नहीं मैं ਤੁਹਾਨੂੰ ਐਕਸਟਰਾ ਪਹਿਲਾ ਅਟੈਂਪਟ ਸੀ ਤੁਹਾਡਾ ਤੇ ਮੈਂ ਇਹਦੇ 10 ਪੁਆਇੰਟ ਦੇ ਦਿੱਤੇ ਤੁਹਾਨੂੰ ਠੀਕ ਹੈ ਜੀ ਥੈਂਕ ਯੂ ਤੇ ਹੁਣ ਮਨੂ ਜੀ ਦੀ ਵਾਰੀ ਆ ਗਈ ਮਨੂ ਜੀ ਐਕਸਾਈਟਡ ਹਾਂਜੀ ਨੌਨ ਵੇਜ ਸਵਾਲ ਨਾ ਪੁੱਛਣਾ ਟਫ ਨਹੀਂ ਤੁਹਾਡੇ ਕੋਲ ਤਾਂ ਮੈਂ ਪੁੱਛਾ ਨਾ ਤੁਹਾਨੂੰ ਐਦਾਂ ਹੀ ਦੱਸ ਦੇ ਦਿੰਨੇ ਮੈਂ ਇੱਕ ਬੋਲੀ ਸੁਣਾ ਦਿਓ ਮੈਨੂੰ ਜਿਹੜਾ ਐਕਸਾਈਟਡ ਹੋ ਗਈ ਕੋਈ ਇਹ ਬੋਲੀ ਦਾ ਮਾਹੌਲ ਬਣਾ ਦਿਓ ਥੋੜਾ ਜਿਹਾ ਬੋਲੀ ਨਹੀਂ ਪਾਣੀ ठीक है कोई गल नहीं तीन चीजा ਜਿਹੜੀ ਤੁਸੀਂ ਪੰਜਾਬ ਬਾਰੇ ਮਿਸ ਕਰਦੇ ਹੋ ਗੁੜ ਪਾਣੀ ਤੇ ਲੱਸੀ ਉਹ ਵਧੀਆ ਐ ਦੇਖੋ ਅਸੀਂ ਕੰਫੀਡੈਂਟ ਹੈ ਕੁੰਡੇ ਦਾ ਪਾਣੀ ਬਾਬੂ ਨਹੀਂ ਮਿਲਦਾ ਤੇ ਪਾਣੀ ਪਿਆਰ ਪੰਜਾਬ ਦਾ ਪਾਣੀ ਆ ਪੰਜਾਬ ਦਰਿਆ ਦਾ ਪਾਣੀ ਮਿਲਦਾ ਪੰਜਾਬ ਚ ਪੰਜਾਬ ਦੀ ਕਿਹੜੀ ਐਸੀ ਚੀਜ਼ ਹੈ ਜਿਹੜੀ ਬੰਬੇ ਚ ਨਹੀਂ ਮਿਲਦੀ ਸਾਫ ਹਵਾ ਪਾਣੀ ਖੇਤ कोई गल नहीं अगला मनु जी तुहाडे लई तुसी रेडी हो हां जी तीन गाने जेड़े हर्षदीप ने गाए हुए ने कत्या करू दिल भरो हीर बहुत बढ़िया ये मेरे से पूछना चाहिए था चलो हुण तुहाडे लई ईजी हैगा मैं तुहाडे लई हर्षदीप थोड़ा जा ईजी करता हां जी दिल्ली तो हो चटोरे तो होने हो तुसी जी तीन स्वीट डिश दे नाम दस दियो रसमलाई रसगुल्ले गुलाब जामुन बहुत बढ़िया फाइनली घरे बैठ के हूं समझ आई है नो गेम रेसिपी पार्टी पहले सोच रही थी दिमाग तो हूं जो दिल दिल आ रहे बोल रही है ना हां मैं वैक्यूम नहीं की थी ऐसी बीकानेर की रसमलाई गुलाब जामुन कुछ आप आ रहे हो इस दे विचो मतलब लॉकडाउन दे विच अंदर कुछ बनाया करे कि नहीं जी ऐसी कल ही कड़ा प्रसाद खाया सी ते खीर भी खाई सी मैं भी बैसाखी ते गई सी गुरुद्वारे मैं उठ लेके आई सी कड़ा प्रसाद इकट्ठा करके काफी जिया होने तक नहीं खत्म होया तुसी थोड़ा थोड़ा खा रहे हो ना डाइट कॉन्शियस हो तुसी डाइट कॉन्शियस नहीं हैगी घर से बतेरे बंदे ने ते मैं बाल्टी भर के ले आई सी ज्यादा ना कि मेनू शौक है वो खाने का बाल्टी भर पापा दा संस्कार उदां दे ही रहे ना मतलब मम्मी ने हमेशा सिखाया मेनू कि गुरुद्वारे जायो ते खाली हाथ नहीं जाना पन्नी लेके जायो लंगर लेके आयो ते खाली हाथ नहीं जाना ते संस्कार उदां दे हुंदे हैगे ਤੇ ਮੰਨੂ ਜੀ ਇਸ ਦਾ ਤੁਹਾਡੇ ਲਈ ਹੈ ਬੋਲੋ ਜਿਹੜੀ ਬਰੇਲੀ ਸ਼ਹਿਰ ਤੋਂ ਰਿਲੇਟਡ ਨੇ ਝੁਮਕਾ ਬਾਜ਼ਾਰ ਤੇ ਪਤੀਸਾ ਫੇਮਸ ਨੇ ਪਿੱਛਾ ਤਾਂ ਮੈਂ ਆਪ ਹੀ ਖਾਇਆ ਤੁਸੀਂ ਲਾ ਕੇ ਨਹੀਂ ਦਿੱਤਾ ਕਦੇ ਮੈਨੂੰ ਮੇਰੀ ਮਾਸੀ ਰਹਿੰਦੀ ਉਹ ਲੈ ਕੇ ਆਂਦੀ ਬੜਾ ਸਵਾਦ ਹੁੰਦਾ ਹੈ ਬਰੇਲੀ ਤੋਂ ਅੱਛਾ ਮੈਨੂੰ ਮੈਂ ਜਿਹੜਾ ਮੇਰਾ ਮੈਂ ਲਿਖਿਆ ਸੀ ਨਾ ਆਨਸਰ ਉਹ ਹੈ ਸੀ ਪਾਗਲਖਾਨਾ ਬਰਫੀ ਹੈ ਬਰੇਲੀ ਦੀ ਤੇ ਝੁਮਕਾ ਤਾਂ ਹੈ ਹੀ ਹੈ ਬਟ ਠੀਕ ਹੈ ਤੁਸੀਂ ਪਾਗਲਖਾਨਾ ਤੋਂ ਆਗਰਾ ਮੇ ਜਾਣਾ ਨਹੀਂ ਬਰੇਲੀ ਨਹੀਂ ਤਾਂ ਬਰੇਲੀ ਚ ਵੀ ਹੈ ਮੈਂ ਪ੍ਰਿਯੰਕਾ ਚੋਪੜਾ ਵੀ ਤਾਂ ਬਰੇਲੀ ਕੀ ਹੈ
ਮੈਨੂੰ ਕਿੱਥੇ ਜਮਾ ਕਰਾਤਾ ਸੀ ਮੇਰੇ ਘਰ ਵਾਲਿਆਂ ਨੇ? ਬਰੇਲੀ ਚ ਕੀ? ਉਹ ਆਗਰਾ ਮੈਂ ਅੱਛਾ ਪਤਾ ਨਹੀਂ ਬਾਹਰ ਬਰੇਲੀ ਲਿਖਿਆ ਹੋਇਆ ਸੀ ਮੈਂ। ਚਲੋ ਕੋਈ ਨਾ, ਮੈਂ ਬ੍ਰਾਂਚ ਹੋਣੀ ਦੇ ਰਹੀ ਹਾਂ। ਬਹੁਤ ਵਧੀਆ ਖੇਡਿਆ ਤੁਸੀਂ ਦੋਨਾਂ ਨੇ ਰਾਉਂਡ, ਤੇ ਮੈਨੂੰ ਲੱਗਦਾ ਮਨਕੀਤ ਨੇ ਜ਼ਿਆਦਾ ਚੰਗਾ ਖੇਡਿਆ। ਠੀਕ ਹੈ, ਤੁਹਾਨੂੰ ਅੱਛਾ, ਤੁਹਾਨੂੰ ਪਹਿਲੇ ਤੋਂ ਹੀ ਪਤਾ ਮੈਨੂੰ ਸਕੋਰ ਅਨਾਉਂਸ ਨਹੀਂ ਕਰਨੇ ਪੈਣੇ। ਕੀ ਹੈਗਾ ਰੀਤੀ, ਤੁਸੀਂ 30 ਤੇ ਤੁਸੀਂ 20, ਤੁਸੀਂ ਇੱਕ ਗਲਤ ਦਿੱਤਾ ਸੀ, ਤੇ ਹੁਣ ਅਗਲੇ ਰਾਉਂਡ ਦੀ ਤਰਫ ਚੱਲਦੇ ਹਾਂ ਆਪਾਂ। ਸਾਡੀ ਅਗਲੀ ਗੇਮ ਦਾ ਨਾਂ ਹੈਗਾ ਕੀਤਾ ਨਹੀਂ ਕੀਤਾ। ਹਰਸ਼ਦੀਪ ਪਹਿਲਾਂ ਤੁਹਾਡੇ ਲਈ ਹੈ। ਤੁਸੀਂ ਦਿੱਲੀ ਤੋਂ, ਦਿੱਲੀ ਤੋਂ ਜਗਰਾਤੇ ਬਹੁਤ ਹੁੰਦੇ ਨੇ, ਕਦੇ ਸੱਜੇ ਹੋ ਤੇ ਮਾਤਾ ਮੂਤਾ ਬਣੇ ਹੋ, ਕਦੇ ਕੁਛ ਝਾਂਕੀ ਚ? ਨਹੀਂ, ਕਦੇ ਵੀ ਨਹੀਂ ਕੀਤਾ। ਕਿਉਂ, ਜਗਰਾਤੇ ਚ ਨਹੀਂ ਜਾਂਦੇ ਸੀ ਤੁਸੀਂ? ਨਹੀਂ, ਮੈਂ ਜਲਦੀ ਸੋ ਜਾਂਦੀ ਸੀ ਜਦ ਮੈਂ ਛੋਟੀ ਹੁੰਦੀ ਸੀ। ਓਹੋ, ਹੁਣ ਬੜੇ ਹੋ ਕੇ ਇਦਾਂ ਕੋਈ ਰਿਗਰੈਟ ਰਹਿ ਗਿਆ ਕਿ ਹਾਂ ਵੀ ਨਹੀਂ ਮੈਂ ਤਾਂ ਬਣੀ ਨਹੀਂ ਮਾਤਾ, ਕੋਈ ਸਟੋਰੀਆਂ? ਨਹੀਂ, ਮੈਂ ਭਜਨ ਬੜੇ ਗਾਏ ਨੇ, ਬਟ ਮੈਂ ਕਦੀ ਜਗਰਾਤੇ ਨਹੀਂ ਕੀਤੇ, ਨਾ ਮੈਂ ਕਦੀ ਮਾਤਾ ਬਣੀ। ਭਜਨ ਤਾਂ ਮੈਂ ਆਪ ਤੁਹਾਡੇ ਰੋਜ਼ ਸੁਣਦੀ ਹਾਂ, ਇੰਨਾ ਮਜ਼ਾ ਆਉਂਦਾ, ਸਕੂਨ ਸ਼ਾਂਤੀ ਮਿਲ ਜਾਂਦੀ ਹੈ ਨਾ, ਉਹ ਵਾਹਿਗੁਰੂ ਮਿਹਰ ਕਰੇ ਤੁਸੀਂ ਏਦਾਂ ਹੀ ਐਂਟਰਟੇਨ ਕਰਦੇ ਰਹੋ। ਏਦਾਂ ਹੋਇਆ ਕਦੇ ਜਦੋਂ ਬਿੱਲ ਦੇਣ ਦਾ ਟਾਈਮ ਆਇਆ ਤੁਸੀਂ ਟੋਇਲਟ ਚਲ ਗਏ? ਅੱਛਾ ਠੀਕ ਹੈ, ਚਲੋ ਅਗਲਾ ਹਰਸ਼ਦੀਪ ਤੁਹਾਡੇ ਲਈ ਹੈਗਾ। ਏਦਾਂ ਹੋਇਆ ਕਦੇ ਕਿਸੇ ਨੇ ਕੁਛ ਸਮਝਾਇਆ ਔਰ ਤੁਹਾਨੂੰ ਸਮਝ ਨਹੀਂ ਆਇਆ, ਫਿਰ ਵੀ ਤੁਸੀਂ ਕਹਿਤਾ ਹਾਂ ਹਾਂ ਆ ਗਿਆ, ਸਮਝ ਆ ਗਿਆ? ਕਾਫੀ ਵਾਰੀ ਹੋਇਆ, ਮੈਂ ਕਾਫੀ ਕੀਤਾ। ਤੁਸੀਂ ਕੀਤਾ ਕਿ ਤੁਹਾਡੇ ਨਾਲ ਹੋਇਆ? ਮੇਰੇ ਨਾਲ ਹੋਇਆ ਕੀ? ਰੋਜ਼ ਹੀ ਹੁੰਦਾ, ਰੋਜ਼ ਹੀ ਹੁੰਦਾ। ਮਨਕੀਤ ਨੂੰ ਕੁਝ ਸਮਝਾਉਂਦੇ ਨੇ, ਕਹਿੰਦੇ ਹਾਂ ਜੀ ਠੀਕ ਹੈ ਠੀਕ ਹੈ, ਬੰਦ ਕਰਦੀ ਆਪਣੀ ਆ। ਅੱਛਾ ਚਲੋ, ਬਹੁਤ ਵਧੀਆ ਹੈ। ਮੰਨੂ ਜੀ ਅਗਲਾ ਤੁਹਾਡੇ ਲਈ ਹੈ। ਮੰਨੂ ਜੀ ਅਗਲਾ ਤੁਹਾਡੇ ਲਈ ਹੈਗਾ। ਹਾਂ ਜੀ ਬੋਲੋ ਜੀ। ਮੈਂ ਪੱਕਾ ਸ਼ੋਰ ਹੈਗੀ ਹਾਂ ਇਹ ਤੁਸੀਂ ਕੀਤਾ ਹੀ ਹੋਣਾ। ਝੂਠੀ ਤਾਰੀਫ ਕੀਤੀ ਹੈ ਕਦੀ ਕਿਸੇ ਦੀ? ਕੁੜੀਆਂ ਦੂਜੀ ਜਿਹੜੀ ਸਾਹਮਣੇ ਵਾਲੀ ਕੁੜੀ ਜਿਆਦਾ ਸੁੰਦਰ ਹੋਏ ਨਾ, ਉਹ ਹੁੰਦਾ ਨੀ ਉਹਨਾਂ ਤੋਂ ਠੀਕ ਹੈ ਕਿੱਦਾਂ ਕਰ ਲਈਏ। ਮੈਨੂੰ ਕੰਪਲੈਕਸ ਆ ਰਿਹਾ ਨਾ, ਲੋਕਾਂ ਵਾਲਾ ਕੰਪਲੈਕਸ ਆ ਰਿਹਾ। ਕਦੇ ਲੜਾਈ ਕੀਤੀ ਹੈ? ਬੰਦੇ ਕੁੱਟੇ ਨੇ ਕਾਲਜ ਚ, ਸਕੂਲ ਚ? ਨਹੀਂ, ਮੈਂ ਕਦੇ ਵੀ ਕਿਸੇ ਨੂੰ ਕੁੱਟਿਆ ਨਹੀਂ। ਕੁੱਟਿਆ? ਕੁੱਟ ਖਾਈ ਹੈਗੀ? ਕਦੇ ਵੀ ਨਹੀਂ, ਕਦੇ ਵੀ ਨਹੀਂ। ਹਾਂ ਕੁਝ ਦੱਸ ਰਹੇ ਸੀ ਤੁਸੀਂ, ਕਹਿੰਦੇ ਐਨੇ ਨਹੀਂ ਕੁੱਟੇ। ਨਹੀਂ, ਮੈਂ ਬਹੁਤ ਕੀਤੇ ਨੇ, ਉਹ ਕੰਮ ਮੈਂ ਕੀਤਾ, ਐਨੇ ਨਹੀਂ ਕੀਤੇ। ਅੱਛਾ, ਤੇ ਇਹਨਾਂ ਲਈ ਤੁਸੀਂ ਬੰਦੇ ਕੁੱਟੇ? ਹੈ ਮੈਨੂੰ ਮਾਰਿਆ ਨੀ, ਤੁਸੀਂ ਮੇਰੇ ਪਿੱਛੇ ਲੜ ਪਏ ਸੀ। ਓਹੀ ਤੇ ਕਹਿ ਰਿਹਾ, ਤੁਹਾਡੇ ਲਈ ਬਹੁਤ ਲੋਕਾਂ ਨੂੰ। ਅੱਛਾ, ਮੈਨੂੰ ਆਵਾਜ਼ ਆਈ, ਮੈਂ ਕਿਹਾ ਤੁਹਾਨੂੰ ਤਾਂ ਬਹੁਤ ਵਾਰੀ ਮਾਰਿਆ ਨਾ। ਚਲੋ ਹਾਂ, ਮੰਨੂ ਜੀ ਅਗਲਾ ਤੁਹਾਡੇ ਲਈ ਹੈਗਾ। ਕੋਈ ਮਹਿੰਗੀ ਚੀਜ਼ ਲੈ ਲਈ ਔਰ ਤੁਹਾਨੂੰ ਉਸ ਤੋਂ ਬਾਅਦ ਲੱਗਿਆ ਕਿ ਉਹ ਯਾਰ ਇਹ ਤਾਂ ਪੈਸੇ ਵੇਸਟ ਹੋ ਗਏ? ਹਾਂ ਹੋਇਆ। ਕਿਹੜੀ ਚੀਜ਼ ਸੀ? ਕੀ ਸੋਚ ਰਿਹਾ ਕਿਹੜੀ? ਬਟ ਬਹੁਤ ਵਾਰ ਹੋਇਆ ਇਦਾਂ, ਕਦੀ ਕੋਈ ਜੀਨਸ ਲੈ ਲਈ ਜਾਂ ਕੋਈ ਵੀ, ਕਦੀ ਜੋਸ਼ ਜੋਸ਼ ਲੈ ਲਈ ਤੇ ਬਾਅਦ ਹੀ ਲੱਗਦਾ ਯਾਰ ਬੜੀ ਮਹਿੰਗੀ ਯਾਰ, ਇੰਨੇ ਪੈਸੇ ਖਰਚਦੇ ਇੱਥੇ ਇੱਦਾਂ ਕਿ ਨਾ। ਕੀ ਖਾ ਕੇ ਜਾਂਦੇ ਹੋ ਕੱਪੜੇ ਲੈਣ? ਜੋਸ਼ ਜੋਸ਼ ਚ ਲੈ ਲਈ ਜਿਹੜੀ ਤੁਸੀਂ ਉਸ ਟਾਈਮ ਲੱਗਦਾ ਨਾ, ਪੈਸੇ ਨਹੀਂ ਦੇ ਰਹੇ, ਕ੍ਰੈਡਿਟ ਕਾਰਡ ਦੇ ਰਹੇ ਹੋ ਨਾ, ਉਸ ਟਾਈਮ ਲੱਗਦਾ ਉਹ, ਚਲੋ ਕੋਈ ਗੱਲ ਨਹੀਂ। ਬੈਂਕ ਨੂੰ ਪੈਸੇ ਦੇਣ ਦਾ ਟਾਈਮ ਆਉਂਦਾ ਤਦ ਲੱਗਦਾ, ਉਸ ਟਾਈਮ ਨਹੀਂ ਲੱਗਦਾ, ਉਹ ਬਾਅਦ ਵਿੱਚ ਇੱਕ ਮਹੀਨੇ ਬਾਅਦ ਲੱਗਦਾ।
ਮੈਂ ਤਾਂ ਹੁਣ ਵੀ ਜਾਂਦੀ ਹਾਂ ਲੋਖੰਡ ਵਾਲਾ ਕਦੇ ਸ਼ੋਪਿੰਗ ਕਰਨ, ਅੱਜ ਵੀ ਮੇਰਾ ਉਧਾਰ ਉੱਥੇ ਚੱਲ ਹੀ ਰਿਹਾ। ਮੈਂ ਤਾਂ ਪ੍ਰਾਈਸ ਟੈਗ ਦੇਖਦੀ ਹਾਂ ਪਹਿਲੇ, ਪੈਸੇ ਕਮ ਕਰਾਉਂਦੀ ਹਾਂ, ਫਿਰ ਉੱਥੇ ਬੁੱਕ ਕਰਾ ਕੇ ਆਉਂਦੀ ਹਾਂ, ਉਹ ਲੈ ਵੀ ਆਉਂਦੀ ਹਾਂ, ਫਿਰ ਵੀ ਉੱਥੇ ਖਾਤੇ ਚੱਲਦੇ ਪਏ ਨੇ ਮੇਰੇ। ਮੈਂ ਤਾਂ ਮੈਂ ਤਾਂ ਕੱਪੜੇ ਪਾ ਕੇ ਵਾਪਿਸ ਵੀ ਦੇ ਆਉਂਦੀ ਹਾਂ ਕਈ ਵਾਰੀ ਤਾਂ। ਬਹੁਤ ਵਧੀਆ ਖੇਲਿਆ ਤੁਸੀਂ ਦੋਨਾਂ ਨੇ, ਦੋਨਾਂ ਨੇ ਬਿਲਕੁਲ ਸੱਚੇ ਤਾਂ ਅੱਛੇ ਜਵਾਬ ਦਿੱਤੇ ਨੇ, ਬਹੁਤ ਮਜ਼ਾ ਆਇਆ ਖੇਲ ਕੇ। ਲੋਕਡਾਊਨ ਹੋਇਆ ਜਦੋਂ ਦਾ, ਇੱਕ ਦੂਸਰੇ ਬਾਰੇ ਕੀ ਨਵਾਂ ਪਤਾ ਲੱਗਿਆ ਤੁਹਾਨੂੰ? ਮੈਨੂੰ ਮਨਜੀਤ ਬਾਰੇ ਪਤਾ ਲੱਗਿਆ ਕਿ ਬਹੁਤ ਹੀ ਚੰਗਾ ਝਾੜੂ ਮਾਰਦੇ ਨੇ, ਪੋਚਾ ਵੀ ਬੜਾ ਚੰਗਾ ਮਾਰਦੇ ਨੇ, ਤੇ ਇਹਨਾਂ ਨੂੰ ਨਿੰਬੂ ਨੀ ਕੱਟਣਾ ਆਉਂਦਾ, ਸਬਜ਼ੀ ਕੱਟਣੀ ਨਹੀਂ ਆਉਂਦੀ, ਬਾਕੀ ਸਭ ਕੁਛ ਕਰ ਲੈਂਦਾ ਮੁੰਡਾ, ਬਹੁਤ ਹੀ ਬੀਬਾ ਹੁੰਦਾ। ਮੈਂ ਤਾਂ ਛੱਡ ਨਹੀਂ ਰਹੀ ਸੀ, ਬਟ ਠੀਕ ਹੈ, ਜਿੱਥੇ ਲਿਖਿਆ ਹੋਇਆ। ਮੇਰਾ ਤਾਂ ਕਦੇ ਇਹਨੇ ਨੇਲ ਪੇਂਟ ਨਹੀਂ ਉਤਰ ਦਿੱਤਾ, ਜਦੋਂ ਕੁਛ ਮੈਂ ਕਰਨ ਲੱਗਦੀ ਜੀ ਕਿਹਾ ਮੈਂ ਨਹੀਂ, ਮੈਂ ਕਰਾਂਗਾ ਬਰਤਨ, ਤੁਸੀਂ ਕਿਉਂ ਕਰ ਰਹੇ? ਮੈਂ ਆਟਾ ਪੀਸਦਾ, ਨਹੀਂ ਨਹੀਂ ਮੈਂ ਕਰਾਂਗਾ, ਤੁਸੀਂ ਕਿਉਂ ਕਰ ਰਹੇ? ਬਹੁਤ ਧਿਆਨ ਰੱਖਦਾ ਮੁੰਡਾ, ਬਹੁਤ ਹੀ ਬੀਬਾ ਹੁੰਦਾ। आप दिल्ली से हो तो कितना खाना मिस कर रहे हो ऐसे डेली का आप दोनों की? हाँ भी मम्मी और ही बनाते थे घर पे, या बाजार का चटोरे जो खाते थे, तो कितना खाना मिस कर रहे हो? मैं बहुत मिस कर रहा हूँ दिल्ली का खाना, बिकॉज मैं स्ट्रीट फूड, भटूरे छोले और चिकन रोल का बहुत शौकीन हूँ। बट वैसे पेरेंट्स हमारे नाल ही रहते हैं, वो बना रहे हैं। अच्छा, हाँ घर की रोटी तो सानू मिलती है, बल्कि यह चीज अच्छी है, लॉकडाउन में अच्छी बाहर तक खा ही नहीं रहे, ਸ਼ਾਦੀ ਟਰੈਵਲ ਕਰਦੇ ਰਹਿੰਦੇ ਨੇ ਤਾਂ ਅਲੱਗ ਅਲੱਗ ਕੰਟਰੀ ਦੇ ਨਕਸ਼ੇ ਮਿਲਦੇ ਨੇ ਤੁਹਾਨੂੰ ਖਾਣ ਨੂੰ। ਬਟ ਠੀਕ ਹੈ, ਕੋਈ ਗੱਲ ਨੀ, ਮਤਲਬ ਠੀਕ ਹੈ ਤੁਸੀਂ ਕੰਮ ਕਰਦੇ ਹੋ ਘਰ ਦਾ, ਕੋਈ ਇਹ ਵੀ ਅੱਛੀ ਗੱਲ ਹੈ, ਬਟ ਲੇਕਿਨ ਉਹ ਪੂਰੀ ਦੁਨੀਆਂ ਨੂੰ, ਪੂਰੇ ਦੇਸ਼ ਨੂੰ ਐਂਟਰਟੇਨ ਕਰੇ ਨੇ ਆਪਣੇ ਗਾਣੇ ਤੋਂ, ਸਭ ਤੋਂ ਵੱਡੀ ਗੱਲ ਹੈਗੀ ਹੈ, ਤੇ ਉਹਦੇ ਲਈ ਮੈਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ, ਗਾਣੇ ਬਣਾਉਂਦੇ ਰਹੋ, ਸਾਡੇ ਖੁਸ਼ੀਆਂ ਫੈਲਾਉਂਦੇ ਰਹੋ, ਤੇ ਰੌਣਕਾਂ ਲਾਉਂਦੇ ਰਹੋ। ਥੈਂਕ ਯੂ ਜੀ ਤੁਹਾਡੀ ਦੁਆਵਾਂ ਲਈ। ਥੈਂਕ ਯੂ ਮਨੂ ਜੀ, ਥੈਂਕ ਯੂ ਹਰਸ਼ਦੀਪ, ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੇਮਾਂ ਖੇਲ ਕੇ, ਤੁਸੀਂ ਬਹੁਤ ਅੱਛੇ ਜਵਾਬ ਦਿੱਤੇ, ਜੇ ਅੱਗੇ ਵੀ ਜਿਹੜਾ ਲੋਕਡਾਊਨ ਐਕਸਟੈਂਡ ਹੋਇਆ ਤੁਸੀਂ ਉਹ ਇੰਜੋਏ ਕਰੋ ਨਾਲ, ਤੇ ਹੋਰ ਵੀ ਠੀਕ ਹੈ, ਤੇ ਹਰਸ਼ਦੀਪ ਤੁਹਾਨੂੰ ਹੋਰ ਵੀ ਕੁਆਲਿਟੀ ਪਤਾ ਲੱਗਣਗੀ ਮਨੂ ਜੀ ਵਾਸਤੇ, ਜਿਹੜੀ ਮੈਨੂੰ ਪਤਾ ਮੈਂ ਹੁਣ ਦੱਸ ਨਹੀਂ ਸਕਦੀ, ਤੇ ਹੋਰ ਵੀ ਅੱਗੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਨਾ, ਤੁਸੀਂ ਉਹ ਵਾਲੀ ਨਹੀਂ ਦੱਸਣੀ, ਤੁਸੀਂ ਪਲੀਜ਼ ਯਾਦ ਰੱਖਣਾ। ਠੀਕ ਹੈ, ਮੈਂ ਉਹ ਨਹੀਂ ਦੱਸਾਂਗੀ, ਬਿਲਕੁਲ ਨਹੀਂ ਦੱਸਾਂਗੀ, ਉਹ ਵਾਲੀ ਨਾ ਦੱਸਣਾ, ਬਾਕੀ ਚਲੇਗੀ। ਠੀਕ ਹੈ ਸਤਿ ਸ੍ਰੀ ਅਕਾਲ ਜੀ, ਥੈਂਕ ਯੂ ਸਵੀਟੀ ਦੇ ਸ਼ੋਅ ਚ ਆਉਣ ਲਈ। ਥੈਂਕ ਯੂ ਸਵੀਟੀ ਜੀ।